ਆਜਾ ਰਾਣੋ, ਤੈਨੂੰ ਇੱਕ ਪਤੇ ਦੀ ਗੱਲ ਦੱਸਾਂ। ਕਬੂਤਰ ਇੰਨੇ ਮੋਟੇ ਕਿਉਂ ਹੁੰਦੇ ਪਤਾ? ਕਿਉਂਕਿ ਇਹ ਦਾਣੇ ਬਹੁਤ ਖਾਂਦੇ ਆ। ਇਹ ਫਟਾਫਟ ਥੱਲੇ ਮੂੰਹ ਕਰਕੇ ਚਟਮ ਕਰ ਜਾਂਦੇ ਆ। ਬਿੱਲੀਆਂ ਤੇ ਇੱਲਾਂ ਇਹਨਾਂ ਦਾ ਸ਼ਿਕਾਰ ਕਰਦੀਆਂ, ਜ਼ਿਆਦਾਤਰ ਇਹਨਾਂ ਦਾ ਸ਼ਿਕਾਰ ਹੀ ਕਰਦੀਆਂ ਉਹ, ਕਿਉਂਕਿ ਬਿੱਲੀ ਨੂੰ ਪਤਾ ਵੀ ਕਬੂਤਰ ਇੱਕ ਮੋਟਾ ਹੁੰਦਾ ਤੇ ਸ਼ਿਕਾਰ ਕਰਨਾ ਸੌਖਾ। ਤੇ ਵੈਸੇ ਵੀ ਬਿੱਲੀ ਦੇ ਫਿਰ 2 ਦਿਨ ਆਰਾਮ ਨਾਲ ਨਿਕਲ ਜਾਂਦੇ ਆ। ਜੇ ਇੱਲ ਲਈ ਸ਼ਿਕਾਰ ਕਰਨਾ ਇਹਦਾ ਬੜਾ ਸੌਖਾ ਉਹਦੇ ਲਈ, ਤੇ ਉਹਦਾ ਵੀ ਇੱਕ ਦਿਨ ਆਰਾਮ ਨਾਲ ਨਿਕਲ ਜਾਂਦਾ। ਇਸ ਲਈ ਉਹ ਜ਼ਿਆਦਾਤਰ ਇਹਨਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਆ।